ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਵਡਹੰਸ ਮਹੱਲਾ ਪਹਿਲਾ ਕਰਹੁ ਦਇਆ ਤੇਰਾ ਨਾਮ ਵਖਾਣਾ ਸਭ ਉਪਾਏ ਆਪ ਆਪੇ ਸਰਬ ਸਮਾਨਾ ਕਰਿਓ ਦਇਆ ਤੇਰਾ ਨਾਮ ਵਖਾਣਾ ਸਭ ਉਪਾਏ ਆਪ ਆਪੇ ਸਰਬ ਸਮਾਨਾ ਸਰਬੇ ਸਮਾਨਾ ਆਪ ਤੂੰ ਹੈ ਉਪਾਏ ਸੰਦੇ ਲਾਇਆ ਇਕ ਤੁਝ ਹੀ ਕੀਏ ਰਾਜੇ ਇਕ ਨਾ ਪਿਖ ਪਵਾਈਆ ਲੋਭ ਮੋਹ ਤੁਝ ਕੀਆ ਮੀਠਾ ਏਤ ਪਰਮ ਪੁਲਾਣਾ ਸਦਾ ਦਇਆ ਕਰਿਓ ਆਪਣੀ ਤਾਮ ਨਾਮ ਵਖਾਣਾ ਨਾਮ ਤੇਰਾ ਹੈ ਸਾਚਾ ਸਦਾ ਮੈਂ ਮਨ ਪਾਣਾ ਦੁੱਖ ਗਿਆ ਸੁਖ ਆਏ ਸਮਾਣਾ ਗਾਵਣ ਸੁਰ ਨਰ ਸੁਗੜ ਸੁਜਾਣਾ ਸੁਰ ਨਰ ਸੁਗੜ ਸੁਜਾਣ ਗਵਾਏ ਜੋ ਤੇਰੇ ਮਨ ਪਾਵੇ ਮਾਇਆ 모ਹੇ ਚਿੱਥੇ ਨਹੀਂ ਅਹਲਾ ਜਨਮ ਗਵਾਵੇ ਇਕ ਮੂੜ ਮੁਗਦ ਨਾ ਚੈਥੇ ਮੂਲੇ ਜੋ ਆਇਆ ਤਿਸ ਜਾਣਾ ਨਾਮ ਤੇਰਾ ਸਦਾ ਸਾਚਾ ਸੋਏ ਮੈਂ ਮਨ ਭਾਣਾ ਤੇਰਾ ਵਖਤ ਸੁਹਾਵਾ ਅੰਮ੍ਰਿਤ ਤੇਰੀ ਬਾਣੀ ਸੇਵਕ ਸੇਵੇ ਭਾਉ ਕਰ ਲਾਗਾ ਸਾਉ ਪਰਾਣੀ ਸਾਉ ਪਰਾਣੀ ਤਿਨਾਂ ਲਾਗਾ ਜਿਨੀ ਅੰਮ੍ਰਿਤ ਪਾਇਆ ਨਾਮ ਤੇਰੇ ਜਾਏ ਰਾਤੇ ਨਿਤ ਚੜ੍ਹੇ ਸਵਾਇਆ ਇੱਕ ਕਰਮ ਧਰਮ ਨਾ ਹੋਏ ਸੰਜਮ ਜਾਮ ਨਾ ਏਕ ਪਛਾਣੀ ਵਖਤ ਸੁਹਾਵਾ ਸਦਾ ਤੇਰਾ ਅੰਮ੍ਰਿਤ ਤੇਰੀ ਬਾਣੀ ਹਾਂ ਬਲੇ ਹਾਰੀ ਸਾਚੇ ਨਾਵੇਂ ਰਾਜ ਤੇਰਾ ਕਭੂ ਨਾ ਜਾਵੇ ਰਾਜੋ ਨਾ ਤੇਰਾ ਸਦਾ ਨਹਿਚਲ ਏਹੋ ਕਭੂ ਨਾ ਜਵਾਏ ਚਾਕਰ ਤਾਂ ਤੇਰਾ ਸੋਏ ਹੋਵੇ ਜੋਏ ਸਹਜ ਸਮਾਵੇ ਦੁਸ਼ਮਨ ਤਾਂ ਦੋਖ ਨਾ ਲਾਗੇ ਮੂਲੇ ਪਾਪ ਨੇੜ ਨਾ ਆਵੇ ਹਾਂ ਬਲੇ ਹਾਰੀ ਸਦਾ ਹੋਵਾ ਏਕ ਤੇਰੇ ਨਾਵੇ ਜੁਗੇ ਜੁਗੰਤਰ ਭਗਤ ਤੁਮਾਰੇ ਕੀਰਤ ਕਰੇ ਸੁਆਮੀ ਤੇਰੇ ਦਵਾਰੇ ਜਪੇ ਤਾਂ ਸਾਚਾ ਏਕ ਮੁਰਾਰੇ ਸਾਚਾ ਮੁਰਾਰੇ ਤਾਂ ਮ Japey ਜਾਮ ਮਨ ਵਸਾਵੇ ਪਰਮੂ ਭੁਲਾਵਾ ਤੁਝੇ ਕੀਆ ਜਾਮ ਏਹੋ ਚੁਕਾਵੇ ਗੁਰ ਪ੍ਰਸਾਦੀ ਕਰਿਓ ਕਿਰਪਾ ਲਿਓ ਜਮੇ ਉਬਾਰੇ ਜੁਗੈ ਜੁਗੰਤਰ ਭਗਤ ਤੁਮਾਰੇ ਵਟੇ ਮੇਰੇ ਸਾਹਿਬਾ ਅਲਖ ਅਪਾਰਾ ਕਿਉ ਕਰ ਕਰਿਓ ਬੇਨਤੀ ਹਉ ਆਖ ਨਾ ਜਾਣਾਂ ਨਦਰ ਕਰੇ ਤਾਂ ਸਾਚ ਪਛਾਣਾ ਸਾਚੋ ਪਛਾਣਾ ਤਾਂ ਮਤੇਰਾ ਜਾਮ ਆਪ 부ਝਾਵੇ ਦੁਖ ਭੂਗ ਸੰਸਾਰ ਕੀਏ ਸਹਸਾਂ ਇਹੋ ਚੁਕਾਵੇ ਵਿਨੂਵੰਤ ਨਾਨਕ ਜਾਏ ਸਹਸਾਂ ਬੂਝੇ ਗੁਰ ਵਿਚਾਰਾ ਵੱਡਾ ਸਾਹਿਬ ਹੈ ਆਪ ਅਲਖ ਅਪਾਰਾ ਤੇਰੇ ਬੰਕੇ ਲੋਇਨ ਦੰਤ ਰਸਾਲਾ ਸੋਹਣੇ ਨੱਕ ਜਿਨ ਲਮੜੇ ਵਾਲਾ ਕੰਚਨ ਕਾਇਆ ਸੋਇਨੇ ਕੀ ਟਾਲਾ ਸੋਵਨ ਢਾਲਾ ਕਿਸ਼ਨ ਮਾਲਾ ਜਪਿਓ ਤੁਸੀਂ ਸਹੇਲਿਓ ਜਮ ਦੁਆਰ ਨਾ ਹੋ ਖੜੀਆਂ ਸਿੱਖ ਸੁਣਿਓ ਮਹੇਲਿਓ ਹੰਸ ਹੰਸਾ ਬਗ ਬੱਗਾ ਲਹਿ ਮਨ ਕੀ ਜਾਲਾ ਬੰਕੇ ਲੋਇਨ ਦੰਤਰ ਸਾਲਾ ਤੇਰੀ ਚਾਲ ਸੁਹਾਵੀ ਮੁਦਰਾੜੀ ਬਾਣੀ ਕਹ ਕਨ ਕੋ ਗਿਲਾ ਤਰਲ ਜੁਆਣੀ ਸਰਲਾ ਜਵਾਨੀ ਆਪ ਬਾਣੀ ਇਛ ਮਨ ਕੀ ਪੂਰੀਏ ਸਾਰੰਗ ਜਿਓ ਪਗ ਧਰੇ ਠੀਮ ਠਮ ਆਪ ਆਪ ਸੰਧੂਰੀਏ ਸਿਰ ਰੰਗ ਰਾਤੀ ਫਿਰੇ ਮਾਤੀ ਉਦਕ ਗੰਗਾ ਬਾਣੀ ਬਿਨਵੰਤ ਨਾਨਕ ਦਾਸ ਹਰਿ ਕਾ ਤੇਰੀ ਚਾਲ ਸੁਹਾਵੀ ਮਧੁਰਾੜੀ ਬਾਣੀ ਤੇਰੇ ਰੰਗ ਰਾਤੀ ਫਿਰੇ ਮਾਤੀ ਉਦਕ ਗੰਗਾ ਬਾਣੀ ਬਿਨਵੰਤ ਨਾਨਕ ਦਾਸ ਹਰਿ ਕਾ ਤੇਰੀ ਚਾਲ ਸੁਹਾਵੀ ਮਧੁਰਾੜੀ ਬਾਣੀ ਵਾਹਿ ਗੁਰਜੀ ਕਾ ਖਾਲਸਾ ਵਾਹਿ ਗੁਰਜੀ ਕੀ ਫਤਿਹ ਵਡਹੰਸ ਮਹੱਲਾ ਪਹਿਲਾ ਹੈ ਪ੍ਰਭੂ ਮਿਹਰ ਕਰ ਕਿ ਮੈਂ ਤੇਰਾ ਨਾਮ ਸਿਮਰ ਸਕਾਂ ਤੂੰ ਸਾਰੀ ਸ੍ਰਿਸ਼ਟੀ ਆਪ ਹੀ ਪੈਦਾ ਕੀਤੀ ਹੈ ਤੇ ਆਪ ਹੀ ਸਭ ਜੀਵਾਂ ਵਿੱਚ ਵਿਆਪਕ ਹੈ ਤੂੰ ਆਪ ਹੀ ਸਭ ਜੀਵਾਂ ਦਾ ਸਰਮਾਇਆ ਹੋਇਆ ਹੈ ਪੈਦਾ ਕਰਕੇ ਤੂੰ ਆਪ ਹੀ ਸ੍ਰਿਸ਼ਟੀ ਨੂੰ ਮਾਇਆ ਦੀ ਦੌੜ ਭਾਜ ਵਿੱਚ ਲਾਇਆ ਹੋਇਆ ਹੈ ਕਈ ਜੀਵਾਂ ਨੂੰ ਤੂੰ ਆਪ ਹੀ ਰਾਜੇ ਬਣਾ ਦਿੱਤਾ ਤੇ ਕਈ ਜੀਵਾਂ ਨੂੰ ਮੰਗਤੇ ਏ ਪ੍ਰਭੂ ਤੂੰ ਲੋਭ ਤੇ ਮੋਹ ਨੂੰ ਮਿੱਠਾ ਬਣਾ ਦਿੱਤਾ ਜਗਤ ਵਿੱਚ ਪਟਕਣਾ ਵਿੱਚ ਪਾ ਕੇ ਕੁਰਾਹੇ ਪਾਰਿਆ ਹੈ ਤੂੰ ਆਪ ਸਦਾ ਆਪਣੀ ਮਿਹਰ ਕਰਦਾ ਰਹੇ ਤਾਂ ਮੈਂ ਤੇਰਾ ਨਾਮ ਸਿਮਰ ਸਕਾਂ ਹੇ ਪ੍ਰਭੂ ਤੇਰਾ ਨਾਮ ਸਦਾ ਥਿਰ ਰਹਿਣ ਵਾਲਾ ਹੈ ਤੇਰਾ ਨਾਮ ਮੈਨੂੰ ਮਨ ਵਿੱਚ ਪਿਆਰਾ ਲੱਗਦਾ ਹੈ ਜਿਹੜਾ ਮਨੁੱਖ ਤੇਰਾ ਨਾਮ ਸਿਮਰਦਾ ਹੈ ਉਹ ਉਸਦੇ ਦੁੱਖ ਦੂਰ ਹੋ ਜਾਂਦੇ ਹਨ ਤੇ ਆਤਮਿਕ ਆਨੰਦ ਅਤੇ ਉਸਦੇ ਅੰਦਰ ਆਵਰਦਾ ਹੈ ਭਾਗਾਂ ਵਾਲੇ ਸੱਜੇ ਸਿਆਣੇ ਮਨੁੱਖ ਤੇਰੀ ਸ਼ਿਵਸਲਾ ਦੇ ਗੀਤ ਗਾਉਂਦੇ ਹਨ ਹੇ ਪ੍ਰਭੂ ਜਿਹੜੇ ਬੰਦੇ ਤੇਰੇ ਮਨ ਵਿੱਚ ਨੂੰ ਪਿਆਰੇ ਲੱਗਦੇ ਹਨ ਉਹ ਭਾਗਾਂ ਵਾਲੇ ਸੱਜੇ ਤੇਰੀ ਸ਼ਿਵਸਲਾ ਦੇ ਗੀਤ ਗਾਉਂਦੇ ਹਨ ਪਰ ਜੋ ਮਨੁੱਖ ਮਾਇਆ ਦੇ ਮੋਹ ਵਿੱਚ ਫਸ ਜਾਂਦੇ ਹਨ ਉਹ ਤੈਨੂੰ ਨਹੀਂ ਸਿਮਰਦੇ ਉਹ ਆਪਣਾ ਅਮੋਲਕ ਜਨਮ ਗਵਾ ਲੈਂਦੇ ਹਨ अनेका ਐਸੇ ਮੂਰਖ ਮਨੁੱਖ ਹਨ ਜੋ हे ਪ੍ਰਭੂ ਤੈਨੂੰ ਯਾਦ ਨਹੀਂ ਕਰਦੇ ਉਹ ਇਹ ਨਹੀਂ ਸਮਝੇ ਕਿ ਜਿਹੜਾ ਜਗਤ ਵਿੱਚ ਜੰਮਿਆ ਉਸਨੇ ਆਖਰ ਇਸ ਤੋਂ ਚਲੇ ਜਾਣਾ ਹੈ हे ਪ੍ਰਭੂ ਤੇਰਾ ਨਾਮ ਸਦਾ ਤੇ ਰਹਿਣ ਵਾਲਾ ਹੈ ਤੇਰਾ ਨਾਮ ਮੇਰੇ ਮਨ ਨੂੰ ਪਿਆਰਾ ਲੱਗ ਰਿਹਾ ਹੈ हे ਪ੍ਰਭੂ ਹਰੇਕ ਯੁੱਗ ਵਿੱਚ ਹੀ ਤੇਰੇ ਭਗਤ ਮੌਜੂਦ ਹਨ ਜੋ ਹੈ ਸਵਾਮੀ ਤੇਰੇ ਦਰ ਤੇ ਤੇਰੀ ਸਿਫਤ ਸਲਾਹ ਕਰਦੇ ਹਨ ਜੋ ਸਦਾ ਤੈਨੂੰ ਹੀ ਸਦਾ ਥਿਰ ਪ੍ਰਭੂ ਸਿਮਰਦੇ ਹਨ हे ਪ੍ਰਭੂ ਤੇਨੂੰ ਸਦਾ ਥਿਰ ਉਹੋ ਤਦੋਂ ਹੀ ਜਪ ਸਕਦੇ ਹਨ ਜਦੋਂ ਤੂੰ ਆਪ ਉਹਨਾਂ ਦੇ ਮਨ ਵਿੱਚ ਆਪਣਾ ਨਾਮ ਵਸਾਉਂਦਾ ਹੈ हे ਮੇਰੇ ਵੱਡੇ ਮਾਲਕ हे ਅਦ੍ਰਿਸ਼ਟ ਮਾਲਕ हे ਬੇਅੰਤ ਮਾਲਕ ਮੈਂ ਤੇਰੇ ਦਰ ਤੇ ਬੇਨਤੀ ਕਰਦਾ ਹਾਂ ਮੈਨੂੰ ਤਾਂ ਬੇਨਤੀ ਕਰਨੀ ਵੀ ਨਹੀਂ ਆਉਂਦੀ ਜੇ ਤੂੰ ਆਪ ਮੇਰੇ ਉੱਤੇ ਮਿਹਰ ਦੀ ਨਿਗਾਹ ਕਰੇ ਤਾਂ ਮੈਂ ਤੇਰੇ ਸਦਾ ਤੇਰੇ ਨਾਮ ਨਾਲ ਸਾਝ ਪਾ ਸਕਾਂ ਤੇਰੀ ਸਦਾ ਤੇਰੇ ਨਾਮ ਮੈਂ ਤਦੋਂ ਹੀ ਪਛਾਣ ਸਕਦਾ ਹਾਂ ਜਦੋਂ ਤੂੰ ਆਪ ਮੈਨੂੰ ਸੂਝ ਬਖਸ਼ੇ ਮੇਰੇ ਮਨ ਵਿੱਚ ਮਾਇਆ ਦੀ ਤ੍ਰਿਸ਼ਨਾ ਅਤੇ ਇਸ ਤੋਂ ਪੈਦਾ ਆਉਣ ਵਾਲੇ ਦੁੱਖਾਂ ਦਾ ਸਹਿਮ ਦੂਰ ਕਰੇ ਜਿਹੜੇ ਕਿ ਜਗਤ ਵਿੱਚ ਤੂੰ ਆਪ ਹੀ ਪੈਦਾ ਕੀਤਾ ਹੈ ਨਾਨਕ ਬੇਨਤੀ ਕਰਦਾ ਹੈ ਕਿ ਜਦੋਂ ਮਨੁੱਖ ਗੁਰੂ ਦੇ ਸ਼ਬਦ ਵਿੱਚ ਵਿਚਾਰ ਸਮਝਦਾ ਹੈ ਅਤਾ ਇਹਦੇ ਅੰਦਰੋਂ ਦੁੱਖ ਆਦਿਕ ਕਸੈਮ ਦੂਰ ਹੋ ਜਾਂਦਾ ਹੈ। हे ਸਰਵ ਵਿਆਪਕ ਸਿਰਜਣਹਾਰ ਜਗਤ ਦੀ ਸਾਰੀ ਸੁੰਦਰਤਾ ਤੂੰ ਆਪਣੇ ਸਰੂਪ ਵਿੱਚ ਰਚੀ ਹੈ। ਤੂੰ ਓਹੋ ਇਸਤਰੀ ਮਰਦ ਪੈਦਾ ਕੀਤੇ ਹਨ ਜਿਨ੍ਹਾਂ ਦੇ ਨੈਣ ਦੰਦ ਨੱਕੇ ਸਾਰੇ ਹੀ ਅੰਗ ਮਹਾਨ ਸੁੰਦਰ ਹਨ। ਉਨਾ ਵਿੱਚ हे प्रभु तू ਆਪ ਹੀ ਬੈਠਾ ਜੀਵਨ ਜੋਤ ਜਗਾ ਰਿਹਾ ਹੈ हे प्रभु ਤੇ ਨੈਣ ਬਾਂਕੇ ਹਨ ਤੇਰੇ ਦੰਦ ਸੋਹਣੇ ਹਨ ਨੱਕ ਸੋਨਾ ਹੈ ਤੇਰੇ ਸੋਹਣੇ ਲੰਬੇ ਕੇਸ ਹਨ हे प्रभु ਤੇਰਾ ਸਰੀਰ ਸੋਹਣੇ ਵਰਗਾ ਸੁੰਦਰ aroghate shdol hai हे सहेलियों हे स संगी सਜਣੋ ਉਸ ਤੁਸੀਂ ਉਸ ਪਰਮਾਤਮਾ ਦੇ ਨਾਮ ਦੀ ਮਾਲਾ ਜਪੋ ਇਹ ਜੀਵ ਇਸਤਰੀਓ ਮੇਰੀ ਸਿੱਖਿਆ ਸੁਣੋ ਜੇ ਤੁਸੀਂ ਅਰੋਗ ਸ਼ਰੋਜ ਰੂਪ ਵਾਲੇ ਸਰਵ ਵਿਆਪਕ ਸਿਰਜਣ ਹਾਂ ਦਾ ਨਾਮ ਜਪੋਗੀਆਂ ਤਾਂ ਤੁਸੀਂ ਅੰਤ ਵੇਲੇ ਜਮਰਾਜ ਦੇ ਦਰਵਾਜ਼ੇ ਤੇ ਨਹੀਂ ਖੜੀਆਂ ਹੋਵੋਗੀਆਂ ਜਿਹੜੇ ਬੰਦੇ ਉਸ ਪਰਮਾਤਮਾ ਨਾਮ ਜਪਦੇ ਹਨ ਉਹਨਾਂ ਦੇ ਮਨ ਤੋਂ ਵਿਕਾਰਾਂ ਦੀ ਮੈਲ ਲੈ ਜਾਂਦੀ ਹੈ ਕਿਤੇ ਮਿੱਠੇ ਬੇਰਾਗ ਭਰੀ ਸੁਰ ਵਿੱਚ ਕੋਇਲ ਕੂਕ ਰਹੀ ਹੈ ਕਿਤੇ ਚੰਚਲ ਜਵਾਨੀ ਦੇ ਮੰਦ ਭਰੀਆਂ ਸੁਹਾਂ ਸੁੰਦਰੀਆਂ ਹਨ ਤੇ ਮਸਤ ਹਾਤੀ ਵਾਂਗ ਬੜੇ ਮਟਕ ਨਾਲ ਚੁਰਦੀਆਂ ਨੇ ਹੈ ਪ੍ਰਭੂ ਇਹ ਕੋਇਲ ਦੀ ਮਿੱਟੀ ਬੋਲੀ ਤੇ ਚੰਚਲ ਜ਼ੁਬਾਨੀ ਦਾ ਮਦ ਸਭ ਕੁਝ ਜੇ ਤੂੰ ਆਂ ਵੀ ਪੈਦਾ ਕੀਤਾ ਹੈ ਪ੍ਰਭੂ ਤੁ ਆਪਣੀ ਹੀ ਕਿਰਪਾ ਨਾਲ ਕੋਈ ਵੱਡ ਭਾਗਣ ਜੀ ਵਿਸਤਰੀ ਉਸ ਲక్ష్ਮੀ ਪਤੀ ਦੇ ਪ੍ਰੇਮ ਰੰਗ ਵਿੱਚ ਰੰਗੀ ਹੋਈ ਉਸ ਦੇ ਨਾਮ ਵਿੱਚ ਮਸਤ ਫਿਰਦੀ ਹੈ ਉਸ ਦਾ ਜੀਵਨ ਪਵਿੱਤਰ ਹੋ ਜਾਂਦਾ ਹੈ ਤੇ ਗੰਗਾ ਦਾ ਪਾਣੀ ਪਵਿੱਤਰ ਮੰਨੇ ਜਾਂਦਾ ਹੈ ਹਰੀ ਦਾ ਦਾਸ ਨਾਨਕ ਬੇਨਤੀ ਕਰਦਾ ਹੈ हे ਪ੍ਰਭੂ ਤੇਰੀ ਚਾਲ ਸੁਹਾਵੀ ਹੈ ਤੇ ਤੇਰੀ ਬੋਲੀ ਵੀ ਮਿੱਠੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ